ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੱਲ ਪੰਜਾਬੀ ਨਿਊਜ਼ ਦੇ ਵਿੱਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਆਸਟ੍ਰੇਲੀਆ 'ਚ ਤੇਜ਼ੀ ਨਾਲ ਵਧ ਰਹੇ ਕੋਰੋਨਾ ਮਾਮਲੇ, ਪੀਐਮ ਮੋਰਿਸਨ ਨੇ ਲਿਆ ਅਹਿਮ ਫੈਸਲਾ। ज्वालामुखी 'ਚ ਹੋਇਆ ਧਮਾਕਾ, 1200 ਡਿਗਰੀ ਸੈਲਸੀਅਸ ਲਾਵੇ ਨਾਲ ਫੁੱਟ ਰਹੇ ਫੁਹਾਰੇ, ਭੂਚਾਲ ਦਾ ਜਤਾਇਆ ਜਾ ਰਿਹਾ ਖਦਸ਼ਾ। ਚੀਨ 'ਚ ਵਧ ਰਹੇ ਕੋਰੋਨਾ ਦੇ ਮਾਮਲੇ ਵਧਣ ਕਾਰਨ ਉੱਤਰੀ ਸ਼ਹਿਰ ਸ਼ਿਆਨ 'ਚ ਲਾਇਆ ਗਿਆ ਲਾਕਡਾਊਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਆਸਟ੍ਰੇਲੀਆ ਵਿੱਚ ਕੋਵਿਡ-19 ਦੇ ਮਾਮਲੇ ਤੇਜ਼ੀ ਨਾਲ ਵਧ ਰਹੇ ਨੇ, ਜਿਸ ਕਾਰਨ ਇਨਫੈਕਸ਼ਨ ਨਾਲ ਬੁਰੀ ਤਰ੍ਹਾਂ ਪ੍ਰਭਾਵਿਤ ਰਾਜ ਨਿਊ ਸਾਊਥ ਵੇਲਜ਼ ਵਿੱਚ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ। ਹਾਲਾਂਕਿ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਸਕੌਟ ਮੋਰਿਸਨ ਨੇ ਵਾਇਰਸ ਦੇ ਨਵੇਂ ਵੇਰੀਐਂਟ ਓਮਿਕਰੋਨ ਦੇ ਪ੍ਰਸਾਰ ਨੂੰ ਰੋਕਣ ਲਈ ਤਾਲਾਬੰਦੀ ਲਗਾਉਣ ਜਾਂ ਮਾਸਕ ਪਾਉਣ ਨੂੰ ਲਾਜ਼ਮੀ ਬਣਾਉਣ ਵਰਗੀਆਂ ਪਾਬੰਦੀਆਂ ਲਗਾਉਣ ਦੀ ਮੰਗ ਖਾਰਿਜ ਕਰ ਦਿੱਤੀ ਸੀ। ਮੋਰਿਸਨ ਨੇ ਬੁੱਧਵਾਰ ਨੂੰ ਆਸਟ੍ਰੇਲੀਆ ਦੇ ਰਾਜਾਂ ਤੇ ਖੇਤਰਾਂ ਦੇ ਨੇਤਾਵਾਂ ਨਾਲ ਬੈਠਕ ਕੀਤੀ। ਇਸ ਤੋਂ ਬਾਅਦ ਉਹਨਾਂ ਪੱਤਰਕਾਰਾਂ ਨੂੰ ਦੱਸਿਆ ਕਿ ਤਾਲਾਬੰਦੀ ਲਾਗੂ ਕਰਨ ਤੇ ਮਾਸਕ ਪਾਉਣ ਨੂੰ ਲਾਜ਼ਮੀ ਬਣਾਉਣ ਤੇ ਵਿਚਾਰ ਨਹੀਂ ਕੀਤਾ ਜਾ ਰਿਹਾ। ਵੈਕਸੀਨ ਦੀ ਦੂਜੀ ਡੋਜ਼ ਅਤੇ ਬੂਸਟਰ ਡੋਜ਼ ਵਿਚਕਾਰ ਸਮਾਂ ਘਟਾਉਣ ਦਾ ਫੈਸਲਾ ਆਸਟ੍ਰੇਲੀਆ ਦੇ ਟੀਕਾਕਰਨ ਦੇ ਤਕਨੀਕੀ ਸਲਾਹਕਾਰ ਗਰੁੱਪ ਤੇ ਛੱਡ ਦਿੱਤਾ ਗਿਆ। ਉਧਰ ਹਿੰਦ ਮਹਾਸਾਗਰ ਵਿੱਚ ਸਥਿਤ ਫਰਾਂਸ ਦੇ ਰੀਯੂਨੀਅਨ ਆਈਲੈਂਡ ਵਿੱਚ ਪਿਟੋਨ ਡੇ ਲਾ ਫੋਰਨਾਈਜ਼ ਦਾ ਸਿਖਰ ਜਵਾਲਾਮੁਖੀ ਇੱਕ ਵਾਰ ਫਿਰ ਫੁੱਟਣਾ ਸ਼ੁਰੂ ਹੋ ਗਿਆ। ਵਿਗਿਆਨੀਆਂ ਨੇ ਦੱਸਿਆ ਕਿ ਬੁੱਧਵਾਰ ਤੋਂ ਇਸ 'ਚ 1200 ਡਿਗਰੀ ਸੈਲਸੀਅਸ ਤੋਂ ਜ਼ਿਆਦਾ ਤਾਪਮਾਨ ਦਾ ਲਾਵਾ ਨਿਕਲ ਰਿਹਾ ਹੈ। ਖਾਸ ਗੱਲ ਇਹ ਹੈ ਕਿ ਜਵਾਲਾਮੁਖੀ 'ਚ ਗੈਸ ਅਤੇ ਗਰਮੀ ਦੀ ਮਾਤਰਾ ਇੰਨੀ ਵੱਧ ਗਈ ਹੈ ਕਿ ਇਸ ਦੇ ਮੁਹਾਨੇ ਦੇ ਨਾਲ ਕਈ ਥਾਵਾਂ ਤੋਂ ਲਾਵਾ ਨਿਕਲਣਾ ਸ਼ੁਰੂ ਹੋ ਗਿਆ। ਇਸ ਸਥਿਤੀ ਨੂੰ ਫਿਸਰ ਵੈਂਟ ਕਿਹਾ ਜਾਂਦਾ ਹੈ। ਇਹ ਫਰਾਂਸੀਸੀ ਜਵਾਲਾਮੁਖੀ 5 ਲੱਖ ਸਾਲ ਪਹਿਲਾਂ ਉਭਰਿਆ ਸੀ, ਬਾਅਦ ਵਾਲੇ ਕਈ ਹਜ਼ਾਰ ਸਾਲਾਂ ਤੱਕ ਸ਼ਾਂਤ ਰਿਹਾ, ਫਿਰ ਇਸ ਵਿੱਚ ਧਮਾਕੇ ਹੋਣ ਲੱਗੇ। ਹਾਲ ਹੀ ਵਿੱਚ ਬੀਤੇ 2 ਦਹਾਕਿਆਂ ਤੋਂ ਲਗਾਤਾਰ ਸਰਗਰਮ ਹੈ। ਤਾਜ਼ਾ ਧਮਾਕੇ ਕਾਰਨ ਭੂਚਾਲ ਆਉਣ ਦਾ ਖਦਸ਼ਾ ਵੀ ਪ੍ਰਗਟਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਨੂੰ ਖੈਬਰ ਪਖਤੂਨਾਖਵਾ ਸੂਬੇ 'ਚ ਸਥਾਨਕ ਚੋਣਾਂ 'ਚ ਹਰਾਉਣ ਵਾਲੇ ਜਮੀਅਤ ਉਲੇਮਾ-ਏ-ਇਸਲਾਮ ਫਜ਼ਲ ਦੇ ਮੁਖੀ ਨੇ ਅਫਗਾਨਿਸਤਾਨ ਵਿੱਚ ਤਾਲਿਬਾਨ ਸ਼ਾਸਨ ਨੂੰ ਆਪਣਾ ਸਮਰਥਨ ਦੇਣ ਦਾ ਵਾਅਦਾ ਦੁਹਰਾਇਆ ਹੈ। ਮੀਡੀਆ ਦੀ ਰਿਪੋਰਟ ਮੁਤਾਬਿਕ ਮੌਲਾਨਾ ਫਜ਼ਲੁਰ ਰਹਿਮਾਨ ਨੇ ਇਹ ਟਿੱਪਣੀ ਉਦੋਂ ਕੀਤੀ ਜਦੋਂ ਉਹਨਾਂ ਨੇ ਅਫਗਾਨ ਸਿੱਖਿਆ ਮੰਤਰੀ ਮੁੱਲਾ ਅਬਦੁਲ ਬਾਕੀ ਹੰਕਾਨੀ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਨੇ ਉਸ ਨੂੰ ਬੁੱਧਵਾਰ ਨੂੰ ਖੇਤਰੀ ਰਾਜਨੀਤੀ ਤੇ ਚਰਚਾ ਕਰਨ ਲਈ ਆਪਣੀ ਰਿਹਾਇਸ਼ ਤੇ ਬੁਲਾਇਆ ਸੀ। ਚੀਨ ਨੇ ਕੋਰੋਨਾ ਵਾਇਰਸ ਦੇ ਵਧਦੇ ਮਾਮਲਿਆਂ ਤੇ ਉੱਤਰੀ ਸ਼ਹਿਰ ਸ਼ਿਆਨ 'ਚ ਲਾਕਡਾਊਨ ਲਗਾਉਣ ਦਾ ਬੁੱਧਵਾਰ ਨੂੰ ਹੁਕਮ ਜਾਰੀ ਕਰ ਦਿੱਤਾ ਹੈ। ਸਰਕਾਰੀ ਮੀਡੀਆ ਦੀ ਖਬਰ ਮੁਤਾਬਕ ਸ਼ਹਿਰ ਦੇ ਅਧਿਕਾਰੀਆਂ ਨੇ ਸਾਰੇ ਨਿਵਾਸੀਆਂ ਨੂੰ ਬਾਹਰ ਜਾਣ ਦੀ ਜ਼ਿਆਦਾ ਲੋੜ ਨਾ ਹੋਣ ਤੱਕ ਘਰ ਹੀ ਰਹਿਣ ਦਾ ਹੁਕਮ ਦਿੱਤਾ ਹੈ ਅਤੇ ਵਿਸ਼ੇਸ਼ ਮਾਮਲਿਆਂ ਨੂੰ ਛੱਡ ਕੇ ਸ਼ਹਿਰ ਆਉਣ ਜਾਣ ਵਾਲੀ ਸਾਰੀ ਆਵਾਜਾਈ ਨੂੰ ਮੁਅੱਤਲ ਕਰ ਦਿੱਤਾ ਹੈ। ਇਹ ਹੁਕਮ ਮੱਧ-ਰਾਤ ਤੋਂ ਪ੍ਰਭਾਵੀ ਹੋਵੇਗਾ ਅਤੇ ਅਗਲੇ ਹੁਕਮ ਤੱਕ ਜਾਰੀ ਰਹੇਗਾ। ਹੁਕਮ 'ਚ ਇਹ ਵੀ ਕਿਹਾ ਗਿਆ ਹੈ ਕਿ ਹਰ ਘਰ 'ਚੋਂ ਇੱਕ ਵਿਅਕਤੀ ਨੂੰ ਹਰ 2 ਦਿਨਾਂ ਤੱਕ ਘਰੇਲੂ ਵਰਤੋਂ ਦੀਆਂ ਵਸਤੂਆਂ ਖਰੀਦਣ ਲਈ ਬਾਹਰ ਜਾਣ ਦੀ ਇਜਾਜ਼ਤ ਹੋਵੇਗੀ। ਸ਼ਿਆਨ 'ਚ ਪਿਛਲੇ 24 ਘੰਟਿਆਂ 'ਚ ਸਥਾਨਕ ਪੱਧਰ ਤੇ ਹੋਏ ਕੋਰੋਨਾ ਵਾਇਰਸ ਇਨਫੈਕਸ਼ਨ ਦੇ 54 ਮਾਮਲੇ ਬੁੱਧਵਾਰ ਨੂੰ ਸਾਹਮਣੇ ਆਏ ਨੇ। ਓਨਟਾਰੀਓ ਦੇ ਚੀਫ ਮੈਡੀਕਲ ਅਫਸਰ ਡਾਕਟਰ ਕਿਰਨ ਮੂਰ ਨੇ ਸੂਬੇ ਵਿੱਚ ਕੋਵਿਡ-19 ਸਥਿਤੀ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ। ਉਹਨਾਂ ਦੱਸਿਆ ਕਿ ਸੂਬੇ ਅੰਦਰ ਓਮਿਕਰੋਨ ਵੇਰੀਐਂਟ ਦੇ ਕੇਸ ਲਗਾਤਾਰ ਵਧ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਓਨਟਾਰੀਓ ਕੋਵਿਡ-19 ਸਾਇੰਸ ਐਡਵਾਈਜ਼ਰੀ ਟੇਬਲ ਦਾ ਅੰਦਾਜ਼ਾ ਹੈ ਕਿ ਓਮਿਕਰੋਨ ਵੇਰੀਐਂਟ ਵਾਲਾ ਹਰੇਕ ਵਿਅਕਤੀ ਔਸਤਨ 3 ਹੋਰਾਂ ਨੂੰ ਸੰਕਰਮਿਤ ਕਰਦਾ ਹੈ, ਜੋ ਕਿ ਸੂਬੇ ਵਿੱਚ ਤੇਜ਼ੀ ਨਾਲ ਵਧ ਰਹੇ ਕੇਸਾਂ ਦੀ ਗਿਣਤੀ ਲਈ ਜ਼ਿੰਮੇਵਾਰ ਹੈ। Today we are reporting 3,453 cases of COVID-19 and our provincial weekly cases incidence rate is 112 cases per 100,000 people. This represents exponential growth of cases in the province, and we are currently tracking to have more cases per day than we have ever had during the entire pandemic. Ontario's percent positivity has been steadily increasing as well and is currently 7.3% for the week of December 12th to 18th. Our diagnostic network processed 44,123 tests yesterday. Thank you to everyone that came forward to get tested. Increasing demand is making it more challenging to access timely testing, and individuals seeking test appointments may experience longer wait times in some areas of the province.
Hospitalizations have increased by 9% in the past week, and while the ICU occupancy remains stable, we anticipate that in the coming days and weeks we will start to see a greater impact of Omicron on hospitalizations and our intensive care unit. Early evidence indicates that Omicron is 4 to 8 times more transmissible than the Delta variant, and as of last week, Omicron has become the dominant strain in Ontario. This variant moves quickly, and we need to do the same. As of 12:01 a.m. on Sunday, additional public health measures are in effect that will help limit close contacts and curb transmission in higher risk indoor settings where masks cannot always be worn. These include many settings where proof of vaccination is required. Measures include 50% capacity limits in gyms, restaurants, bars, concert venues, and movie theaters. Social gathering limits were also reduced to 10 people indoors and 25 people outdoors. ਕੋਵਿਡ-19 ਦੇ ਨਵੇਂ ਵੇਰੀਐਂਟ ਦੇ ਫੈਲਾਅ ਨੂੰ ਦੇਖਦਿਆਂ BC ਸਰਕਾਰ ਨੇ ਅਜੇ ਸ਼ੁੱਕਰਵਾਰ ਕੁਝ ਪਾਬੰਦੀਆਂ ਦਾ ਐਲਾਨ ਕੀਤਾ ਸੀ, ਪਰ ਸਿਹਤ ਅਧਿਕਾਰੀਆਂ ਵੱਲੋਂ ਇਸ ਮਾਮਲੇ ਵਿੱਚ ਅੱਜ ਹੋਰ ਬਹੁਤ ਸਾਰੀਆਂ ਸਖਤ ਪਾਬੰਦੀਆਂ ਦਾ ਵਾਅਦਾ ਕਰ ਦਿੱਤਾ ਗਿਆ। ਸੂਬਾਈ ਹੈਲਥ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੈਨੇਡਾ ਦੇ ਹੋਰ ਸੂਬਿਆਂ ਵਾਂਗ BC ਵਿੱਚ ਵੀ ਓਮਿਕਰੋਨ ਵੇਰੀਐਂਟ ਦਾ ਫੈਲਾਅ ਬਹੁਤ ਤੇਜ਼ੀ ਨਾਲ ਹੋ ਰਿਹਾ ਹੈ ਅਤੇ ਗੰਭੀਰ ਖਤਰੇ ਵਾਲੀ ਸਥਿਤੀ ਪੈਦਾ ਕਰ ਸਕਦਾ ਹੈ। ਹੈਲਥ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਹਰੇਕ ਵਿਅਕਤੀ ਨੂੰ ਕੋਵਿਡ-19 ਦੀ ਰੋਕਥਾਮ ਲਈ ਵੈਕਸੀਨ ਦੀ ਤੀਜੀ ਡੋਜ਼ ਤਹਿਤ ਬੂਸਟਰ ਸ਼ਾਟ ਦੇਣ ਨੂੰ ਅਜੇ ਸਮਾਂ ਲੱਗੇਗਾ, ਇਸ ਕਰਕੇ ਹੋਰ ਸਖਤ ਪਾਬੰਦੀਆਂ ਬਹੁਤ ਜ਼ਰੂਰੀ ਨੇ। As you know, we have seen things change in the last few days. There are still many things we do not yet know about Omicron and its impacts on the healthcare system and on people in British Columbia and around the world. I've spent quite a bit of time with colleagues, talking with experts from around the world and watching what is happening globally. As I mentioned last Friday, we were putting together a puzzle, and it still has a lot of spaces and holes, but some things are becoming very clear. One of those is that Omicron is definitely spreading rapidly and is more transmissible than what we have seen with the Delta variants that we've been managing over the last few months. In addition, we're seeing it now rapidly replace Delta as the predominant variant that we are seeing causing illness here in British Columbia, and particularly in the areas that have high populous areas that have had low rates in the past little while in Vancouver Coastal and Fraser Health. There are some things that we don't yet know the details of, and one of those is severity of illness, the potential for significant impacts on our hospital system. And I don't need to say how fragile and how stretched our health care system is, from the community, from long-term care, assisted living, into our acute care facilities at all levels. We know that people have been working very hard. Healthcare workers, whether they're doing case and contact management, testing, tracing, whether we're working in the immunization clinics, in our hospitals, in our long-term care homes. As cases go up, we are stretched more and more. We need to take measures to make sure that we mitigate any impact on our healthcare system. And over this past weekend, it's become clear that our best case scenario about how Omicron might be different in terms of severity are looking less and less likely. We have seen an increase in hospitalization in places like the UK that are ahead of us in terms of transmission of Omicron. And more recently and closer to home, we've seen this as well in Quebec, which is very concerning. We are seeing the replacement, as I mentioned, of Omicron from Delta, and we're also seeing what we call explosive outbreaks, which have to do with larger numbers of people being exposed at the same time, but also a shortening of the incubation period that we're seeing. So the transmission between generations is shorter, and we've seen that around the world as well, in places like Copenhagen, and looking at specific outbreaks in the United States and here in Canada. Those are things that are worrisome to us because it can signal a dramatic impact in a short period of time on our hospital capacity.
ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਟੋਰਾਂਟੋ ਵਿਖੇ ਕੋਵਿਡ-19 ਵੈਕਸੀਨ ਦੀ ਬੂਸਟਰ ਡੋਜ਼ ਪ੍ਰਾਪਤ ਕੀਤੀ, ਜਿਸ ਤੋਂ ਬਾਅਦ ਉਹਨਾਂ ਹੋਰ ਲੋਕਾਂ ਨੂੰ ਵੀ ਵੈਕਸੀਨ ਲਗਵਾਉਣ ਵਾਸਤੇ ਪ੍ਰੇਰਿਆ। ਪ੍ਰੀਮੀਅਰ ਫੋਰਡ ਨੇ ਇਹ ਵੀ ਕਿਹਾ ਕਿ ਉਹ ਲੋਕ ਜਿਨ੍ਹਾਂ ਨੇ ਅਜੇ ਤੱਕ ਵੈਕਸੀਨ ਦੀ ਇੱਕ ਵੀ ਡੋਜ਼ ਨਹੀਂ ਲਗਵਾਈ ਹੈ, ਉਹ ਜਲਦ ਤੋਂ ਆਪਣਾ ਟੀਕਾਕਰਨ ਕਰਵਾਉਣ। ਇਸ ਦੌਰਾਨ ਮੇਅਰ ਜੌਨ ਟੋਰੀ ਨੇ ਵੀ ਆਪਣੀ ਕੋਵਿਡ-19 ਵੈਕਸੀਨ ਬੂਸਟਰ ਡੋਜ਼ ਪ੍ਰਾਪਤ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਇਸ ਬਾਰੇ ਗੱਲਬਾਤ ਵੀ ਕੀਤੀ। So just ended up getting my booster shot, and I just encourage everyone, please get out there. If you haven't taken any shots, get your first, get your second, or get your booster. I want to thank everyone across Ontario who went and got their boosters, but I especially want to thank folks like Animal doing a great job, and everyone else delivering the vaccinations. We did over 206,000 yesterday in one day. Those are staggering numbers. We have well over 200,000 appointments booked just on the provincial portal, not mentioning the pharmacy portal and the primary care docs. So folks, we're really gearing up to hit anywhere from 200,000 to 300,000 every single day. And again, I just want to thank everyone who's getting their shots and everyone who's delivering the shots. It's the real Ontario spirit. Team Ontario, let's keep going. Once again, because of the great work these folks do, we will be the world leaders once again. So thank you, and God bless everyone, and want to wish. I came here to Thorncliffe Park to get my booster shot. I booked it about a week ago when eligibility was reduced to 50 years of age through the booking system, and this is one that came up. And I'm joining a number of other people in getting my booster shot, and of course we've been hard at work as a city trying to increase our capacity at the fastest pace that we possibly can, and we have increased it already in the days since the province changed the eligibility to include people 18 plus from about 400,000 doses per month for the booster shot to now 1.2 million shots per month. And I'm pleased to say that already as a city we have put into people's arms 457,000 third doses. 457,000 booster shots have been administered to people in the city of Toronto, and of course that number is going to go up every day as all of our healthcare partners, because we have a network consisting of people who are operating the 5 city-run clinics, a large number of clinics run by hospitals and other healthcare organizations, 450 heading towards 500 hopefully pharmacies, and doctors' offices, and all of those combined together to make up Team Toronto. And as I say, we're well along as a city at 457,000 third doses, booster shots administered, and 184,000 third doses have been delivered by Team Toronto in the last 7 days. And so that's a number we continue to work on. That's a number that will, of course, again, have a daily total, and we will keep people informed of that. ਉਧਰ ਨੋਵਾ ਸਕੋਸ਼ੀਆ ਦੇ ਵਿੱਤ ਅਤੇ ਖਜ਼ਾਨਾ ਬੋਰਡ ਮੰਤਰੀ ਐਲਨ ਮੈਕਸ ਮਾਸਟਰ ਨੇ ਸੂਬਾਈ ਬਜਟ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ ਹੈ। ਉਹਨਾਂ ਕਿਹਾ ਕਿ ਨੋਵਾ ਸਕੋਸ਼ੀਆ ਦੀ ਸਮੁੱਚੀ ਆਰਥਿਕਤਾ ਕੋਵਿਡ-19 ਮਹਾਮਾਰੀ ਕਾਰਨ ਲਗਾਤਾਰ ਅਨਿਸ਼ਚਿਤਤਾ ਦੇ ਬਾਵਜੂਦ ਠੀਕ ਹੋ ਰਹੀ ਹੈ। ਵਿੱਤ ਮੰਤਰੀ ਨੇ ਵੀ ਕਿਹਾ ਕਿ ਉਮੀਦ ਨਾਲੋਂ ਬਿਹਤਰ ਆਰਥਿਕ ਪ੍ਰਦਰਸ਼ਨ ਦਾ ਮਾਲੀਏ ਤੇ ਸਕਾਰਾਤਮਕ ਪ੍ਰਭਾਵ ਪਿਆ ਹੈ, ਜਿਸ ਨਾਲ ਸਰਕਾਰ ਲਈ ਆਪਣੀ ਤਰਜੀਹੀ ਖੇਤਰਾਂ ਵਿੱਚ ਨਿਵੇਸ਼ ਕਰਨਾ ਆਸਾਨ ਹੋਵੇਗਾ। Over the past 2 years, Nova Scotia's economy has experienced volatility and uncertainty due to the pandemic. And with the recent increase in case numbers and the Omicron variant, we know that Nova Scotia, like the rest of the world, remains in a period of uncertainty. However, if we look at the whole fiscal year, we are forecasting an anticipated surplus of $108 million. This is an improvement of $693 million from the $585 million deficit estimated at budget time. This improved position is primarily due to better than anticipated economic performance and improved provincial revenues. Nova Scotia has shown positive signs in recent economic indicators. Our economy contracted by 2.5% in 2020, but that was the second lowest of all provinces and significantly better than our previous estimate of a 5.3% reduction in economic growth. Exports have returned to pre-pandemic levels. In November, we rose above pre-pandemic employment levels, and we've hit the highest level of employment on record. And just last week, Nova Scotia's population hit 1 million. While the overall Nova Scotian economy is improving,
we are still seeing that progress is uneven, and there are sectors and industries that remain heavily impacted by COVID. This overall improved economic performance contributes to higher than anticipated revenues. Our total revenue is now projected to be $12.8 billion, up $1 billion from budget, with improvements in personal income tax, corporate tax, HST, and motor fuel tax since the September update. We also have one-time prior year adjustments of $349 million, which reflects both updated revenue information for 2020 and better economic performance than what had been expected. On the spending side, total expenses are projected to be $12.9 billion. This is an increase of $379 million from budget, largely due to our COVID-19 response and additional investments in our government's priority areas. Over the past few months, we've been able to make significant investments as well as have an improved financial position. We are directing more funding into health care and health care professionals, seniors care, housing, and programs that will support communities and our economic recovery. Throughout this pandemic, Nova Scotians and businesses continue to do what is needed to keep each other safe. ओंटारियो ਦੇ ਪ੍ਰੀਮੀਅਰ ਡਗ ਫੋਰਡ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੈਕਸੀਨੇਸ਼ਨ ਦਾ ਵਿਰੋਧ ਕਰਨ ਵਾਲੇ ਮੁਜ਼ਾਹਰਾਕਾਰੀਆਂ ਵੱਲੋਂ ਘਰ ਦੇ ਅੰਦਰ ਹੀ ਦਾਖਲ ਨਹੀਂ ਹੋਣ ਦਿੱਤਾ ਗਿਆ। ਇਹ ਖੁਲਾਸਾ ਫੋਰਡ ਦੀ ਤਰਜਮਾਨ ਵੱਲੋਂ ਕੀਤਾ ਗਿਆ। ਟੋਰਾਂਟੋ ਪੁਲਿਸ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਕਿ ਮੁਜ਼ਾਹਰਾਕਾਰੀਆਂ ਵੱਲੋਂ ਈਟੋਬਕੋ ਸਥਿਤ ਪ੍ਰੀਮੀਅਰ ਦੇ ਘਰ ਨੂੰ ਘੇਰਾ ਪਾਇਆ ਗਿਆ ਸੀ ਤੇ ਉਹ ओंटारियो ਦੀ ਵੈਕਸੀਨੇਸ਼ਨ ਸਟ੍ਰੈਟੇਜੀ ਦਾ ਵਿਰੋਧ ਕਰ ਰਹੇ ਸਨ। ਜ਼ਿਕਰਯੋਗ ਇਹ ਵੀ ਹੈ ਕਿ ਮਹਾਮਾਰੀ ਦੌਰਾਨ ਵਾਇਰਸ ਦੇ ਪਸਾਰ ਨੂੰ ਰੋਕਣ ਲਈ ਸਰਕਾਰ ਵੱਲੋਂ ਜਿਨੇ ਵੀ ਪਬਲਿਕ ਹੈਲਥ ਮਾਪਦੰਡ ਐਲਾਨੇ ਗਏ ਸਨ ਉਹਨਾਂ ਦਾ ਵਿਰੋਧ ਕਰਨ ਲਈ ਮੁਜ਼ਾਹਰਾਕਾਰੀਆਂ ਪ੍ਰੀਮੀਅਰ ਦੇ ਘਰ ਦੇ ਬਾਹਰ ਅਕਸਰ ਆਉਂਦੇ ਰਹੇ ਨੇ। There's nowhere that seems off limits to this group. I think that it's sort of an excuse, and it's very disappointing when you don't feel like the leader who's supposed to be at the helm is really on the same. ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਨੇ ਕੋਵਿਡ-19 ਦੀ ਨਵੀਂ ਲਹਿਰ ਦੌਰਾਨ ਲੋਕਾਂ ਨੂੰ ਟੀਕਾਕਰਨ ਕਰਵਾਉਣ ਦੀ ਅਪੀਲ ਕੀਤੀ ਹੈ। ਰਾਸ਼ਟਰਪਤੀ ਨੇ ਇਹ ਵੀ ਕਿਹਾ ਹੈ ਕਿ ਇਹ ਦੇਸ਼ ਪ੍ਰਤੀ ਉਹਨਾਂ ਦਾ ਫਰਜ਼ ਹੈ। ਬਾਈਡਨ ਨੇ ਮੰਗਲਵਾਰ ਨੂੰ ਵਾਈਟ ਹਾਊਸ 'ਚ ਕਿਹਾ ਕਿ ਦੇਸ਼ 'ਚ ਕੋਰੋਨਾ ਵਾਇਰਸ ਦੇ ਨਵੇਂ ਰੂਪ ਓਮਿਕਰੋਨ ਦੇ ਵਾਧੇ ਮਾਮਲਿਆਂ ਨਾਲ ਨਜਿੱਠਣ ਲਈ 50 ਕਰੋੜ ਮੁਫਤ ਰੈਪਿਡ ਟੈਸਟ, ਹਸਪਤਾਲ ਦੀਆਂ ਸਹੂਲਤਾਂ ਤੇ ਟੀਕਾਕਰਨ ਦੀ ਗਤੀ ਨੂੰ ਦੁੱਗਣਾ ਕਰਨਾ ਹੋਵੇਗਾ। Tens of millions have gotten sick. We've all experienced upheaval in our lives. But while COVID has been a tough adversary, we've shown that we're tougher. Tougher because we have the power of science and vaccines that prevent illness and save lives. And tougher because of our resolve. So that, let me answer some questions that lay out the steps the Vice President and I are taking to prepare for the rising number of cases experts tell us we can expect in the weeks ahead. First, how concerned should you be about Omicron, which is now the dominant variant in this country, and it happened so quickly? The answer is straightforward. If you're not fully vaccinated, you have good reason to be concerned. You're at a high risk of getting sick. And if you get sick, you're likely to spread it to others, including friends and family. And the unvaccinated have a significantly higher risk of ending up in a hospital or even dying. Almost everyone who has died from COVID-19 in the past many months has been unvaccinated. Unvaccinated. But if you're among the majority of Americans who are fully vaccinated, and especially if you've gotten the booster shot, that third shot, you have much less reason to worry. You have a high degree of protection against severe illness. Because Omicron spreads so easily, we'll see some fully vaccinated people get COVID, potentially in large numbers. There will be positive cases in every office, even here in the White House among the vaccinated from Omicron. But these cases are highly unlikely to lead to serious illness. Vaccinated people who get COVID may get ill, but they're protected from severe illness and death. That's why you should still remain vigilant. According to our doctors, even if you're fully vaccinated, you should wear a mask when indoors and in public settings. Wearing a mask provides extra protection for you and those around you. And I know some Americans are wondering if you can safely celebrate the holidays with your family and friends. The answer is yes, you can.
if you and those you celebrate with are vaccinated, particularly if you've gotten your booster shot, if you are vaccinated and follow the precautions that we all know well, you should feel comfortable celebrating Christmas and the holidays as you planned it. ਪੂਰੇ ਕੈਨੇਡਾ ਵਿੱਚ ਕਰੋਨਾ ਦਾ ਕਹਿਰ ਜਾਰੀ ਹੈ। ਇਸ ਦੇ ਨਵੇਂ ਵੇਰੀਐਂਟ ਓਮਿਕਰੋਨ ਦੇ ਕੇਸ ਲਗਾਤਾਰ ਵਧਦੇ ਜਾ ਰਹੇ ਨੇ। ਡਾਕਟਰੀ ਪੇਸ਼ੇ ਵਾਲੇ ਮਾਹਿਰਾਂ ਅਨੁਸਾਰ ਸਿੰਗਲ ਲੇਅਰ ਵਾਲੇ ਕੱਪੜਿਆਂ ਦੇ ਮਾਸਕ ਓਮਿਕਰੋਨ ਵੇਰੀਐਂਟ ਖਿਲਾਫ ਘੱਟ ਅਸਰਦਾਰ ਨੇ। ਇਸ ਲਈ ਉਹਨਾਂ ਵੱਲੋਂ ਲੋਕਾਂ ਨੂੰ ਡਬਲ ਮਾਸਕਿੰਗ ਦੀ ਸਲਾਹ ਦਿੱਤੀ ਜਾ ਰਹੀ ਹੈ ਅਤੇ ਮਾਹਿਰਾਂ ਦਾ ਕਹਿਣਾ ਹੈ ਕਿ ਡਬਲ ਮਾਸਕਿੰਗ ਨਾਲ ਲੋਕਾਂ ਨੂੰ ਇਸ ਵੇਰੀਐਂਟ ਖਿਲਾਫ ਵੱਧ ਸੇਫਟੀ ਮਿਲਦੀ ਹੈ। ਕਲੌਥ ਦਾ ਮਾਸਕ ਇੱਕ ਲੇਅਰ ਦਾ ਹੁੰਦਾ ਆ, ਉਹ ਇਫੈਕਟਿਵ ਨਹੀਂ ਹੈਗਾ ਕਿਉਂਕਿ ਜਿਹੜਾ ਅਸੀਂ ਸਾਹ ਅੰਦਰ ਲੈਂਦੇ ਆ ਤੇ ਬਾਹਰ ਛੱਡਦੇ ਆ ਉਹ ਬਿਲਕੁਲ ਫਿਲਟਰਡ ਨਹੀਂ ਹੁੰਦਾ, ਉਹਨਾਂ 'ਚ ਫਿਲਟਰ ਲੇਅਰ ਨਹੀਂ ਹੁੰਦਾ। ਜਿਹੜੇ 2 ਲੇਅਰ ਵਾਲੇ ਕਲੌਥ ਮਾਸਕ ਆ ਉਹ ਹਲੇ ਵੀ ਥੋੜੇ ਠੀਕ ਆ, ਪਰ ਸਾਨੂੰ ਤਾਂ ਵੀ ਲਾਈਕ ਰੋਜ਼ ਧੋ ਕੇ ਯੂਜ਼ ਕਰਨਾ ਪੈਂਦਾ, ਹਮੇਸ਼ਾ ਸਾਫ਼ ਯੂਜ਼ ਕਰਨਾ ਆ। ਬੈਸਟ ਚੀਜ਼ ਇਹ ਆ ਕਿ ਜਿਹੜਾ ਸਰਜੀਕਲ ਮਾਸਕ ਆ ਅਸੀਂ ਜੇ ਉਹਨੂੰ ਅਸੀਂ ਥੱਲੇ ਆਪਣੇ ਮੂੰਹ ਦੇ ਪਹਿਲਾਂ ਉਹ ਲਾ ਕੇ ਉੱਤੋਂ ਦੀ ਕਲੌਥ ਦਾ ਮਾਸਕ ਯੂਜ਼ ਕਰੀਏ, ਉਹਦੇ ਨਾਲ ਸਾਨੂੰ ਐਕਸਟਰਾ ਫਿਲਟਰੇਸ਼ਨ ਮਿਲਦੀ ਆ। I fear is the masks that I'm working with. I have 3 different ones. So I have a simple double layered cloth mask. Important, it's washed more than once. Only if it's washed more than once, it has a proper filtration capacity. Then there's a medical mask. You see it here. Also 2 layers. You can feel that it has 2 layers. If you just drop, between your thumb and index finger, you feel the 2 layers between the 2 fingers. And this is a KN94 or KN95. ਤੁਸੀਂ ਅਫੋਰਡ ਕਰ ਸਕਦੇ ਆ ਜੇ ਤੁਹਾਡੇ ਕੋਲ ਐਕਸੈਸ ਹੈਗਾ ਹੈ KN95 ਨੂੰ, ਸਪੈਸ਼ਲੀ ਜੇ ਤੁਸੀਂ ਅੰਦਰ ਫੈਕਟਰੀ ਦੇ ਵਿੱਚ ਕੰਮ ਕਰਦੇ ਆ ਜਾਂ ਬੱਸ ਦੇ ਉੱਤੇ ਜਾਣਾ ਆ ਜਾਂ ਕਰਾਊਡਡ ਸਿਚੁਏਸ਼ਨਸ ਦੇ ਵਿੱਚ KN95 ਤੁਹਾਨੂੰ ਐਕਸਟਰਾ ਪ੍ਰੋਟੈਕਸ਼ਨ ਦਿੰਦਾ ਆ। ਸਾਹ ਲੈਣ ਦੇ ਨਾਲ ਵੀ ਓਮਿਕਰੋਨ ਫੈਲਦਾ ਆ, ਇਸ ਕਰਕੇ ਜਦੋਂ ਅਸੀਂ ਕਹਿੰਦੇ ਆ ਕਿ KN95 ਜਾਂ ਡਬਲ ਲੇਅਰਡ ਮਾਸਕਿੰਗ ਐਕਸਟਰਾ ਮਾਸਕਿੰਗ ਯੂਜ਼ ਕਰੋ, ਉਹਦੇ ਨਾਲ ਅਸੀਂ ਇਹ ਕਰ ਰਹੇ ਹਾਂ ਕਿ ਉਹ ਜਿਹੜੀ 에ਅਰ ਫਿਲਟਰ ਹੋ ਕੇ ਆ ਰਹੀ ਆ ਉਹਦੇ ਨਾਲ ਘੱਟ ਤੋਂ ਘੱਟ ਉਹ ਪਾਰਟੀਕਲਸ ਆਉਣ ਸਾਡੇ ਸਰੀਰ ਦੇ ਅੰਦਰ। ਕਈ ਲੋਕ KN95 ਨਹੀਂ ਝੇਲ ਸਕਣਗੇ, ਜਿੱਦਾਂ ਤੁਸੀਂ ਕਿਹਾ, ਈਵਨ ਨਾਨ ਜਿਮ ਸਰਕਮਸਟੈਂਸ ਦੇ ਵਿੱਚ। ਫੋਰ ਐਗਜ਼ਾਮਪਲ ਇਸ ਕੇਸ ਦੇ ਵਿੱਚ ਤੁਸੀਂ ਕਮ ਸੇ ਕਮ ਮੈਡੀਕਲ ਸਰਜੀਕਲ ਮਾਸਕ ਪਾ ਕੇ ਰੱਖ ਸਕਦੇ ਆ ਦੀ ਇੰਟਾਇਰ ਟਾਈਮ ਤੇ ਆਪਣੀ ਡਿਸਟੈਂਸ ਬਣਾਈ ਰੱਖੋ। ਤੁਸੀਂ ਐਟਲੀਸਟ ਆਪਣੇ ਆਪ ਨੂੰ ਤੇ ਲੋਕਾਂ ਨੂੰ ਪ੍ਰੋਟੈਕਟ ਕਰ ਸਕਦੇ ਆ। ਕਈ ਦੇਸ਼ਾਂ ਦੇ ਵਿੱਚ ਕਹਿ ਰਹੇ ਸੀਗੇ ਕਿ ਅੱਜ ਕੱਲ ਐਵੀਡੈਂਸ ਇਹ ਸੁਜੈਸਟ ਕਰ ਰਹੀ ਹੈ ਕਿ ਓਮਿਕਰੋਨ ਥੋੜਾ ਮਾਈਲਡ ਹੈਗਾ ਆ, ਪਰ ਅਸੀਂ ਐਕਚੁਅਲੀ ਇਹ ਕਹਿ ਨਹੀਂ ਸਕਦੇ। ਆਈ ਥਿੰਕ ਅਗਲੇ 4 ਤੋਂ 6 ਹਫ਼ਤੇ ਸਾਨੂੰ ਇਹ ਦੱਸਣਗੇ ਕਿਉਂਕਿ ਇਹ ਪੂਰੀ ਤੇਜ਼ੀ ਨਾਲ ਫੈਲ ਚੁੱਕਾ ਹੋਗਾ ਕਿ ਕਿੰਨਾ ਸੀਵੀਅਰ ਹੈਗਾ ਆ। ਕਿ ਜਿੰਨੇ ਅਸੀਂ ਕੰਟੈਕਟਸ ਘੱਟ ਰੱਖ ਸਕੀਏ ਸਾਨੂੰ ਘਟਾਉਣ ਦੀ ਲੋੜ ਆ। ਦੂਜੀ ਚੀਜ਼, ਜੇ ਤੁਸੀਂ ਇਨਡੋਰ ਸੈਟਿੰਗ ਦੇ ਵਿੱਚ ਹੋਣਾ ਆ, ਚਾਹੇ ਕੰਮ ਤੇ ਜਾਂ ਗੈਦਰਿੰਗ ਜਾਂ ਜਿੱਥੇ ਵੀ ਤੁਸੀਂ ਜਾ ਰਹੇ ਆ, ਤੁਸੀਂ ਅੱਛਾ ਮਾਸਕ ਪਹਿਨੋ, ਵੈਲ ਫਿਟਡ, ਮੀਨਿੰਗ ਜਿਹੜਾ ਫੇਸ ਦੇ ਨਾਲ ਸਨੱਗ ਹੋਵੇ। ਦੂਜੀ ਚੀਜ਼, ਤੁਸੀਂ ਮੇਕ ਸ਼ੋਰ ਕਰੋ, ਜਿੱਦਾਂ ਮੈਂ ਅੱਗੇ ਵੀ ਕਿਹਾ ਆ, ਸਾਰਿਆਂ ਨਾਲ ਡਿਸਟੈਂਸ ਬਣਾਈ ਰੱਖੋ। ਤੀਜੀ ਚੀਜ਼, ਜੇ ਤੁਸੀਂ ਅੰਦਰ ਕਿਤੇ ਹੈਗੇ ਆ, ਮੇਕ ਸ਼ੋਰ ਕਿ ਵਿੰਡੋ ਖੁੱਲੀ ਆ ਜਾਂ ਹੈਪਾ ਫਿਲਟਰ ਜਾਂ 에ਅਰ ਪਿਊਰੀਫਾਇਰ ਆਪਣੇ ਘਰ ਦੇ ਵਿੱਚ ਰੱਖ ਸਕਦੇ ਆ ਕਿ 에ਅਰ ਪਿਊਰੀਫਾਈ ਹੁੰਦੀ ਰਹੇ। ਚੌਥੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਇਸ ਵੇਲੇ, ਜੇ ਤੁਸੀਂ ਵੈਕਸੀਨੇਸ਼ਨ ਨਹੀਂ ਲਗਵਾਈ, ਤੁਸੀਂ ਵੈਕਸੀਨੇਸ਼ਨ ਲਗਵਾਓ। ਕੁਝ ਦਿਨ ਪਹਿਲਾਂ ਸਿੱਖਾਂ ਦੇ ਸਰਵ ਉੱਚ ਧਾਰਮਿਕ ਸਥਾਨ ਸ੍ਰੀ ਹਰਿਮੰਦਰ ਸਾਹਿਬ ਵਿੱਚ ਹੋਈ ਬੇਅਦਬੀ ਦਾ ਮਾਮਲਾ ਦੇਸ਼ ਵਿਦੇਸ਼ ਵਿੱਚ ਬਹੁਤ ਭਖਿਆ ਹੋਇਆ ਹੈ, ਪਰ ਸਿੱਖ ਧਾਰਮਿਕ ਸਥਾਨਾਂ ਵਿੱਚ ਹੀ ਗਾਹੇ ਬਗਾਹੇ ਅਜਿਹੀਆਂ ਘਟਨਾਵਾਂ ਕਿਉਂ ਵਾਪਰਦੀਆਂ ਨੇ ਜਾਂ ਇਸ ਸਭ ਕਾਸੇ ਨੂੰ ਰੋਕਣ ਲਈ ਸਿਸਟਮ ਕਿਉਂ ਫੇਲ ਹੋ ਰਿਹਾ ਹੈ ਅਤੇ ਇਸ ਮਾਮਲੇ ਵਿੱਚ ਪ੍ਰਵਾਸੀ ਭਾਰਤੀ ਸਿੱਖ ਕੀ ਕਰ ਸਕਦੇ ਨੇ, ਇਸ ਬਾਰੇ ਸਿੱਖ ਸਕਾਲਰ ਪ੍ਰਭ ਸ਼ਰਨਬੀਰ ਸਿੰਘ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਦੇਖੋ, ਸਭ ਤੋਂ ਪਹਿਲਾਂ ਤਾਂ ਮੁੱਦਾ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਤਬਾ ਸਿੱਖਾਂ ਲਈ ਇੱਕ ਕਿਤਾਬ ਵਾਲਾ ਨਹੀਂ, ਇੱਕ ਧਾਰਮਿਕ ਗ੍ਰੰਥ ਵਾਲਾ ਵੀ ਨਹੀਂ। ਜਿਵੇਂ ਕ੍ਰਿਸਚੀਅਨਸ ਦੇ ਵਿੱਚ ਬਾਈਬਲ ਜਾਂ ਹਿੰਦੂਆਂ ਦੇ ਲਈ ਭਗਵਤ ਗੀਤਾ ਦਾ ਬਹੁਤ ਸਤਿਕਾਰਯੋਗ ਰੁਤਬਾ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਨਹੀਂ। ਕਿਉਂਕਿ ਜਿਸ ਸਤਿਕਾਰ ਤੇ ਅਦਬ ਦੇ ਨਾਲ ਰੋਜ਼ਾਨਾ ਸੈਂਕੜੇ ਗੁਰਦੁਆਰਿਆਂ ਦੇ ਵਿੱਚ, ਲੱਖਾਂ ਗੁਰਦੁਆਰਿਆਂ ਦੇ ਵਿੱਚ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਂਭ ਸੰਭਾਲ ਕਰਦੇ ਆ, ਉਹਨਾਂ ਨੂੰ ਨਤਮਸਤਕ ਜਿਸ ਤਰੀਕੇ ਨਾਲ ਹੁੰਦੇ ਆ, ਉਵੇਂ ਦੂਸਰੇ ਧਰਮਾਂ ਦੇ ਵਿੱਚ ਨਹੀਂ ਹੁੰਦਾਗਾ। ਇਸ ਲਈ ਜਿਹੜੇ ਬਹੁਤੇ ਲੋਕ ਗੈਰ ਸਿੱਖ ਨੇ, ਉਹਨਾਂ ਨੂੰ ਇਹ ਸਮਝਣ ਦੇ ਵਿੱਚ ਮੁਸ਼ਕਲ ਆ ਰਹੀ ਹੈ ਕਿ ਸਿੱਖ ਇਸ ਗੱਲ ਤੋਂ ਇੰਨੇ ਦੁਖੀ ਕਿਉਂ ਨੇ, ਬੇਅਦਬੀ ਦੇ ਮਸਲੇ ਤੋਂ। ਸੋ ਉਹ ਸਮਝਣ ਲਈ ਸਾਨੂੰ ਪਹਿਲਾਂ ਇਹ ਮੰਨਣਾ ਪੈਣਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਤਬਾ ਜਿਹੜਾ ਉਹ ਵਿਲੱਖਣ ਹੈ, ਦੁਨੀਆ ਦੇ ਵਿੱਚ ਕਿਸੇ ਹੋਰ ਧਰਮ ਦੇ ਵਿੱਚ ਉਹਦੀ ਮਿਸਾਲ ਨਹੀਂ ਮਿਲਦੀਗੀ। ਉਹ ਰੁਤਬਾ ਜਿਹੜਾ ਸਾਡੇ ਕਿਸੇ ਸਿੱਖ ਲਈ ਉਹਦੇ ਕਿਸੇ ਵੀ ਹੋਰ ਰਿਸ਼ਤੇ ਨਾਲੋਂ
ਉਹਦੇ ਪਰਿਵਾਰ ਨਾਲੋਂ ਬਾਕੀ ਸਾਰੀਆਂ ਚੀਜ਼ਾਂ ਨਾਲੋਂ ਉਹ ਉੱਪਰ ਹੈ। ਇਸ ਕਰਕੇ ਜਦੋਂ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਦੁੱਖ ਦੀ ਇੰਤਹਾ ਦੇ ਵਿੱਚੋਂ ਲੰਘਣਾ ਪੈਂਦਾ ਹਰ ਸਿੱਖ ਨੂੰ। ਜਦੋਂ ਪੰਜਾਬੀ ਸੂਬਾ ਮੋਰਚਾ 1966 ਦੇ ਵਿੱਚ ਲੱਗਿਆ ਉਦੋਂ ਬੇਅਦਬੀ ਦੀਆਂ ਬਹੁਤ ਘਟਨਾਵਾਂ ਵੱਡੇ ਪੱਧਰ ਤੇ ਵਾਪਰੀਆਂ ਉਹਦੇ ਵਿਰੋਧ ਦੇ ਵਿੱਚ। 1984 ਦੇ ਅਰਾਊਂਡ ਵੀ ਬੇਅਦਬੀ ਦੀਆਂ ਘਟਨਾਵਾਂ ਬਹੁਤ ਵੱਡੇ ਪੱਧਰ ਤੇ ਵਾਪਰੀਆਂ। ਨਕੋਦਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹਦੇ ਵਿਰੋਧ ਦੇ ਵਿੱਚ ਸਿੱਖਾਂ ਨੇ ਮੁਜ਼ਾਹਰਾ ਲਾਇਆ, ਧਰਨਾ ਲਾਇਆ ਤੇ ਉਸ ਧਰਨੇ ਤੇ ਪੁਲਿਸ ਨੇ ਆ ਕੇ 4 ਸਿੱਖ ਨੌਜਵਾਨ ਜਿਹੜੇ ਉਹਨਾਂ ਨੂੰ ਸ਼ਰੇ ਬਾਜ਼ਾਰ ਲੋਕਾਂ ਦੇ ਸਾਹਮਣੇ ਕਤਲ ਕੀਤਾ। ਇੱਕ ਨੌਜਵਾਨ ਨੂੰ ਤਾਂ ਚੌਂਕ ਦੇ ਵਿੱਚ ਆ ਕੇ ਪੁਲਿਸ ਆਫੀਸਰ ਨੇ ਕਿਹਾ ਤੂੰ ਨਾਅਰੇ ਲਾਉਂਦਾ ਸੀ ਨਾ, ਹੁਣ ਲਾ ਨਾਅਰੇ। ਜਦੋਂ ਉਹਨੇ ਨਾਅਰਾ ਲਾਇਆ ਤਾਂ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ। ਇਸ ਗੱਲ ਦੇ ਚਸ਼ਮਦੀਦ ਗਵਾਹ ਮੌਜੂਦ ਨੇ। ਫਿਰ 2015 ਦੇ ਵਿੱਚ ਬਰਗਾੜੀ ਬੇਅਦਬੀ ਹੋਈ, ਉਹਦੇ ਰੋਸ ਦੇ ਵਿੱਚ ਸਿੱਖਾਂ ਨੇ ਮੁਜ਼ਾਹਰਾ ਕੀਤਾ, ਧਰਨਾ ਲਾਇਆ ਜਿਹੜਾ ਕਿ ਪੂਰੀ ਤਰ੍ਹਾਂ ਸ਼ਾਂਤਮਈ ਸੀ ਤੇ ਉੱਥੇ ਪੁਲਿਸ ਨੇ ਆ ਕੇ 2 ਨੌਜਵਾਨਾਂ ਦਾ ਕਤਲ ਕੀਤਾ ਤੇ ਉਹਨਾਂ ਪੁਲਿਸ ਵਾਲਿਆਂ ਤੇ ਹਜੇ ਤੱਕ ਕੋਈ ਪਰਚਾ ਵੀ ਨਹੀਂ ਦਰਜ ਹੋਇਆ, ਕੋਈ ਕੇਸ ਨਹੀਂ ਹੋਇਆ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈਗੀ। ਤੇ ਉਸ ਤੋਂ ਬਾਅਦ 2015 ਤੋਂ ਲੈ ਕੇ ਹੁਣ ਤੱਕ ਲਗਭਗ 300-400 ਦੇ ਕਰੀਬ ਬੇਅਦਬੀਆਂ ਹੋ ਚੁੱਕੀਆਂ। ਤੇ ਇਸ ਹਾਲਤ ਦੇ ਵਿੱਚ ਮੇਰੇ ਖਿਆਲ ਦੇ ਵਿੱਚ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਆਖਿਰਕਾਰ ਤਾਂ ਹਰ ਕਿਸੇ ਦੇ ਸਬਰ ਦੀ ਕੋਈ ਸੀਮਾ ਹੁੰਦੀ ਹੈ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ ਇੱਥੇ, ਜਿਹੜੀ ਕਿ ਥੋੜੀ ਜਿਹੀ ਗ੍ਰਾਫਿਕ ਤੇ ਡਿਸਟਰਬਿੰਗ ਹੋ ਸਕਦੀ ਹੈ। ਉਦਾਹਰਨ ਇਹ ਹੈ ਕਿ ਮੰਨ ਲਓ ਕੋਈ ਵਿਅਕਤੀ ਕਿਸੇ ਦੀ ਮਾਂ ਦੇ ਮੂੰਹ ਤੇ ਆ ਕੇ ਥੁੱਕ ਦੇਵੇ। ਕਾਨੂੰਨ ਤਾਂ ਇਹ ਗੱਲ ਨੂੰ ਬਹੁਤ ਵੱਡੀ ਗੱਲ ਨਹੀਂ ਮੰਨਦਾ, ਕਾਨੂੰਨ ਦੀ ਨਿਗਾਹ 'ਚ ਤਾਂ ਉਹ ਬੰਦਾ ਚਾਰਜ ਵੀ ਨਹੀਂ ਹੋਣਾ, ਜੇ ਹੋਇਆ ਵੀ ਤਾਂ ਉਹ ਮਾਮੂਲੀ ਇੰਸੀਡੈਂਟ ਹੈ, ਕੋਈ ਬੋਡੀਲੀ ਹਾਰਮ ਨਹੀਂ ਗਿਆ। ਪਰ ਗੱਲ ਉੱਥੇ ਹੀ ਨਾ ਰੁਕੇ, ਹਰ ਦੂਜੇ ਤੀਜੇ ਦਿਨ ਬਾਅਦ ਆ ਕੇ ਕੋਈ ਉਹਦੀ ਮਾਂ ਦੇ ਮੂੰਹ ਤੇ ਥੁੱਕੀ ਜਾਵੇ। ਆਖਿਰਕਾਰ ਤਾਂ ਉਹ ਬੰਦੇ ਦਾ ਕਿਤੇ ਨਾ ਕਿਤੇ ਤਾਂ ਸਬਰ ਟੁੱਟੂਗਾ ਨਾ, ਕਦੇ ਤਾਂ ਉਹਦਾ ਸਬਰ ਟੁੱਟੂਗਾ। ਜਦੋਂ ਹੀ ਉਹਦਾ ਸਬਰ ਟੁੱਟਿਆ ਸਾਰੀ ਦੁਨੀਆ ਨੇ ਉਹਦੇ ਮਗਰ ਪੈ ਜਾਣਾ ਕਿ ਤੂੰ ਕਾਨੂੰਨ ਤੋੜਤਾ, ਤੂੰ ਕਾਨੂੰਨ ਆਪਣੇ ਹੱਥਾਂ 'ਚ ਲੈ ਲਿਆ, ਤੂੰ ਬਹੁਤ ਮਾੜੀ ਗੱਲ ਕਰਤੀ, ਕਾਨੂੰਨ ਆਪਣੇ ਹੱਥਾਂ 'ਚ ਲਿਆ, ਤੂੰ ਕਿਉਂ ਕਾਨੂੰਨ ਆਪਣੇ ਹੱਥਾਂ 'ਚ ਲਿਆ, ਤੂੰ ਪੁਲਿਸ ਕੋਲੇ ਜਾਣਾ। ਸੋ ਇਹ ਗੱਲ ਮੇਰੇ ਖਿਆਲ ਤਾਂ ਜੇ ਹਿਊਮਨ ਪਰਸਪੈਕਟਿਵ ਤੋਂ ਦੇਖੀਏ, ਜੇ ਟੈਕਨੀਕਲ ਹੋ ਕੇ ਚੱਲਣਾ ਜੇ ਤਾਂ, ਪਰ ਲਾਈਫ ਟੈਕਨੀਕਲ ਨਹੀਂ ਗੀ। ਜੇ ਹਿਊਮਨ ਪਰਸਪੈਕਟਿਵ ਤੋਂ ਵੇਖੀਏ ਤਾਂ ਮੇਰੇ ਖਿਆਲ ਦੇ ਵਿੱਚ ਉਹਦਾ ਸਬਰ ਟੁੱਟਣਾ ਚਾਹੀਦਾ ਹੀ ਹੈ। ਦੇਖੋ ਜਿਹੜੀ ਇੱਕ ਤਾਂ ਇਹ ਗੱਲ ਹੈਗੀ ਹੈ ਵੀ ਗੁਰੂ ਘਰਾਂ ਦੇ ਵਿੱਚ ਜਿਹੜਾ ਸੁਰੱਖਿਆ ਦੇ ਬੰਦੋਬਸਤ ਜਿਹੜੇ ਕਮੇਟੀਆਂ ਵੱਲੋਂ ਕੀਤੇ ਜਾਣ, ਪਰ ਹਰ ਪਿੰਡ ਹਰ ਸ਼ਹਿਰ ਦੇ ਗੁਰੂ ਘਰ ਦੇ ਵਿੱਚ 24 ਘੰਟੇ ਸਿਕਿਉਰਿਟੀ ਜਿਹੜੀ ਉਹ ਪੋਸੀਬਲ ਨਹੀਂ ਗੀ। ਗੱਲ ਤਾਂ ਪਹਿਲੀ ਜਿਹੜੀ ਗੱਲ ਆ ਉਹ ਤਾਂ ਇਹ ਹੈ ਕਿ ਇਹਦੇ ਪਿੱਛੇ ਜਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਜਿਹੜੀਆਂ ਉਹਨਾਂ ਨੂੰ ਨੰਗਿਆਂ ਕੀਤਾ ਜਾਵੇ। ਦੂਜੀ ਜਿਹੜੀ ਵੱਡੀ ਗੱਲ ਆ ਜਿਹਦੀ ਗੱਲ ਘੱਟ ਹੋ ਰਹੀ ਆ ਉਹ ਇਹ ਹੈ ਵੀ ਕੁਝ ਲੋਕ ਜਿਹੜੇ ਆਪਣੇ ਆਪ ਨੂੰ ਇਨਸਾਫ ਪਸੰਦ ਕਹਾਉਂਦੇ ਆ, ਇਹ ਦਾਅਵਾ ਕਰਦੇ ਆ ਕਿ ਉਹ ਇਨਸਾਫ ਲਈ ਲੜ ਰਹੇ ਆ, ਉਹ ਵੀ ਇਸ ਮਸਲੇ ਤੇ ਬਹੁਤੀ ਵਾਰੀ ਸਿੱਖਾਂ ਦੇ ਖਿਲਾਫ ਸਟੈਂਡ ਲੈ ਲੈਂਦੇ ਆ ਤੇ ਲਗਭਗ ਉਹ ਇਹੀ ਕਹਿ ਰਹੇ ਹੁੰਦੇ ਆ ਵੀ ਦੇਖੋ ਜੀ ਕਾਨੂੰਨ ਦਾ ਹੀ ਕੰਮ ਹੈ, ਤੁਹਾਨੂੰ ਕਾਨੂੰਨ ਤੋਂ ਹੀ ਆਸ ਰੱਖਣੀ ਚਾਹੀਦੀ ਹੈ। ਪਰ ਉਹਨਾਂ ਹੀ ਲੋਕਾਂ ਦੇ ਜਦੋਂ ਦੁਬਾਰਾ ਤੁਸੀਂ ਬਿਆਨ ਸੁਣਦੇ ਆ ਕਿਸੇ ਹੋਰ ਮਸਲੇ ਦੇ ਸੰਬੰਧ ਦੇ ਵਿੱਚ, ਖਾਸ ਕਰਕੇ ਜਦੋਂ ਕਿਸੇ ਹੋਰ ਭਾਈਚਾਰੇ ਨਾਲ ਧੱਕਾ ਹੁੰਦਾ ਤਾਂ ਉਹਨਾਂ ਲੋਕਾਂ ਦਾ ਕਹਿਣਾ ਹੁੰਦਾ ਦੇਖੋ ਜੀ ਇੰਡੀਆ ਇਜ਼ ਅ ਫਾਸਿਸਟ ਸਟੇਟ, ਮੋਦੀ ਇਜ਼ ਅ ਫਾਸਿਸਟ। ਸੋ ਉਹਨਾਂ ਨੂੰ ਮੇਰੇ ਖਿਆਲ 'ਚ ਬੇਸਿਕ ਅੰਡਰਸਟੈਂਡਿੰਗ ਨਹੀਂ ਗੀ ਕਿ ਫਾਸਿਜ਼ਮ ਕੀ ਹੁੰਦਾ। ਫਾਸਿਜ਼ਮ ਦੇ ਵਿੱਚ ਕਾਨੂੰਨ ਦਾ ਰਾਜ ਹੀ ਨਹੀਂ ਹੁੰਦਾ, ਫਾਸਿਜ਼ਮ ਦੇ ਵਿੱਚ ਤਾਂ ਸਿੱਧਾ ਧੱਕਾ ਚੱਲਦਾ ਤੇ ਫਾਸਿਜ਼ਮ ਦਾ ਤਾਂ ਤੁਸੀਂ ਵਿਰੋਧ ਆ ਜਿਹੜਾ ਉਹ ਸਿੱਧੇ ਐਕਸ਼ਨ ਨਾਲ ਹੀ ਕਰ ਸਕਦੇ ਆ, ਕਾਨੂੰਨ ਦੀ ਮੰਗ ਕਰਕੇ ਨਹੀਂ ਕਰ ਸਕਦੇ। ਸੋ ਇਸ ਕਰਕੇ ਜਿਹੜੀ ਇੱਥੇ ਥੋੜੀ ਜਿਹੀ ਇੱਕ ਹਿਪੋਕ੍ਰੇਸੀ ਜਿਹੜਾ ਪੰਜਾਬ ਦਾ ਲਿਬਰਲ ਖਾਸ ਕਰਕੇ ਕਲਾਸ ਹੈ ਨਾ, ਉਹਦੇ ਵਿੱਚ ਇਹ ਹਿਪੋਕ੍ਰੇਸੀ ਹੈ ਕਿ ਇੱਕ ਪਾਸੇ ਤਾਂ ਉਹ ਮੋਦੀ ਨੂੰ ਫਾਸਿਸਟ ਕਹਿੰਦੇ ਆ, ਦੂਜੇ ਪਾਸੇ ਉਹ ਸਿੱਖਾਂ ਤੋਂ ਮੰਗ ਕਰਦੇ ਆ ਕਿ ਉਹ ਉਸੇ ਸਟੇਟ ਤੋਂ ਕਾਨੂੰਨ ਦੀ ਆਸ ਇਨਸਾਫ ਦੀ ਆਸ ਰੱਖਣ। ਇਸ ਘਟਨਾ ਬਾਰੇ ਬਹੁਤ ਸਾਰੇ ਝੂਠ ਫੈਲਾਏ ਜਾ ਰਹੇ ਆ। ਇੱਕ ਝੂਠ ਇਹ ਹੈ ਕਿ ਇਹਦੇ ਵਾਸਤੇ ਲਿੰਚਿੰਗ ਸ਼ਬਦ ਵਰਤਿਆ ਜਾ ਰਿਹਾ। ਲਿੰਚਿੰਗ ਬਿਲਕੁਲ ਨਹੀਂ ਗੀ, ਆਮ ਬੰਦੇ ਨੇ ਤਾਂ ਕਿਸੇ ਨੇ ਉਹਨੂੰ ਹੱਥ ਵੀ ਨਹੀਂ ਲਾਇਆ। ਦਰਬਾਰ ਸਾਹਿਬ ਦੀ ਸਿਕਿਉਰਿਟੀ ਆ ਜਿਹੜੀ ਉੱਥੇ ਸੁਰੱਖਿਆ ਦੇ ਮੁਲਾਜ਼ਮ ਆ ਜਿਹੜੇ ਉਹਨੂੰ ਫੜ ਕੇ ਲੈ ਕੇ ਗਏ ਆਫਿਸ 'ਚ ਤੇ ਆਫਿਸ 'ਚ ਹੀ ਉਹਨਾਂ ਕੋਲੇ ਹੀ ਉਹ ਰਿਹਾ, ਉੱਥੋਂ ਹੀ ਉਹਦੀ ਲਾਸ਼ ਬਾਹਰ ਆਈ। ਸੋ ਬੇਸਿਕਲੀ ਇਹ ਉੱਥੋਂ ਦੀ ਸੁਰੱਖਿਆ ਮੁਲਾਜ਼ਮ ਆ ਜਿਹੜੇ ਉਹਨਾਂ 'ਚ ਤੇ ਦੋਸ਼ੀ ਆ ਜਿਹੜਾ ਉਹਦੇ ਵਿੱਚ ਹੋਈ ਗੱਲਬਾਤ ਦਾ ਸਿੱਟਾ ਇਹ। ਆਮ ਲੋਕ ਆ ਜਿਹੜੇ ਉਹਨਾਂ ਨੇ ਕਿਸੇ ਨੇ ਉਹਦੇ ਤੱਕ ਪਹੁੰਚਣ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈਗੀ। ਸੋ ਇਹਨੂੰ ਜਾਣਬੁੱਝ ਕੇ ਝੂਠ ਬੋਲ ਕੇ ਰੰਗਤ ਦਿੱਤੀ ਜਾ ਰਹੀ ਹੈ ਜਿਵੇਂ ਭੀੜ ਨੇ ਇਕੱਠੀ ਹੋ ਕੇ ਕਿਸੇ ਨੂੰ ਮਾਰਤਾ ਹੁੰਦਾ। ਤੇ ਜਿਹੜੀ ਦੇਖੋ ਜਿਹੜੀ ਕਿਸੇ ਵੀ ਥਾਂ ਦੀ ਸਿਕਿਉਰਿਟੀ ਆ, ਤੁਸੀਂ ਮੰਨ ਲਓ ਬਈ ਕਿਸੇ ਜਾ ਕੇ ਕੋਈ ਬੰਦਾ ਪੁਲਿਸ ਦੇ ਥਾਣੇ 'ਚ ਵੜ ਜਾਵੇ ਤੇ ਉੱਥੇ ਜਾ ਕੇ ਪੁਲਿਸ ਅਫਸਰਾਂ ਤੇ ਅਟੈਕ ਕਰਨ ਲੱਗੇ ਤੇ ਕੀ ਹੋਊਗਾ? ਬੰਦਾ ਮਾਰਿਆ ਜਾਊਗਾ।
ਸੋ ਜਿਹੜੀ ਸਿਕਿਉਰਿਟੀ ਆ ਉਹਨੇ ਤਾਂ ਆਪਦਾ ਫਰਜ਼ ਨਿਭਾਉਣਾ। ਪ੍ਰਵਾਸੀਆਂ ਦੀ ਆਮਦ ਲਈ ਕੈਨੇਡਾ ਦੀ ਟਰੂਡੋ ਸਰਕਾਰ ਇੱਕ ਵੱਡੀ ਯੋਜਨਾ ਬਣਾ ਰਹੀ ਹੈ। ਸਰਕਾਰ ਨੂੰ ਉਮੀਦ ਹੈ ਕਿ ਵਧੇਰੇ ਇਮੀਗ੍ਰੇਸ਼ਨ ਆਰਥਿਕ ਵਿਕਾਸ ਨੂੰ ਹੁਲਾਰਾ ਦੇ ਸਕਦਾ ਹੈ ਤੇ ਮਹਾਮਾਰੀ ਤੋਂ ਬਾਅਦ ਪੈਦਾ ਹੋਈ ਕਿਰਤ ਦੀ ਕਮੀ ਨੂੰ ਦੂਰ ਕਰ ਸਕਦਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਪ੍ਰਸ਼ਾਸਨ ਇਸ ਸਾਲ 4,01,000 ਨਵੇਂ ਸਥਾਈ ਨਿਵਾਸੀਆਂ ਦੇ ਟੀਚੇ ਨੂੰ ਪੂਰਾ ਕਰਨ ਦੀ ਰਾਹ ਤੇ ਹੈ ਤੇ ਅਗਲੇ ਸਾਲ 4,11,000 ਦੇ ਟੀਚੇ ਨੂੰ ਹਾਸਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਕੈਨੇਡਾ ਦੀਆਂ ਪਿਛਲੀਆਂ ਸਰਕਾਰਾਂ ਨੇ ਵੀ ਘਟਦੀ ਜਨਮ ਦਰ ਦੇ ਮੱਦੇਨਜ਼ਰ ਆਰਥਿਕ ਵਿਕਾਸ ਨੂੰ ਗਤੀ ਦੇਣ ਲਈ ਇਮੀਗ੍ਰੇਸ਼ਨ ਤੇ ਭਰੋਸਾ ਕੀਤਾ ਹੈ, ਜੋ ਪਿਛਲੇ ਸਾਲ ਰਿਕਾਰਡ ਹੇਠਲੇ ਪੱਧਰ ਤੇ ਪਹੁੰਚ ਗਈ ਸੀ। ਇਮੀਗ੍ਰੇਸ਼ਨ ਮੰਤਰੀ ਸੀਨ ਫਰੇਜ਼ਰ ਨੇ ਦੱਸਿਆ ਕਿ ਕੈਨੇਡਾ ਨੂੰ ਨੌਕਰੀਆਂ ਪੈਦਾ ਕਰਨ ਤੇ ਆਪਣੀ ਆਰਥਿਕ ਰਿਕਵਰੀ ਨੂੰ ਚਲਾਉਣ ਲਈ ਇਮੀਗ੍ਰੇਸ਼ਨ ਦੀ ਲੋੜ ਹੈ। ਅਧਿਕਾਰਿਤ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਨੌਕਰੀਆਂ ਦੀਆਂ ਅਸਾਮੀਆਂ ਇਸ ਸਾਲ ਹੁਣ ਤੱਕ ਦੁੱਗਣੀਆਂ ਹੋ ਗਈਆਂ ਨੇ। ਫਿਲਹਾਲ ਵਰਲਡ ਪੰਜਾਬੀ ਨਿਊਜ਼ ਵਿੱਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ। ਮੈਨੂੰ ਦਿਓ ਆਗਿਆ। ਧੰਨਵਾਦ।